ਹਾਂਜੀ ਸਤਿ ਸ਼੍ਰੀ ਅਕਾਲ ਦੋਸਤੋ, ਵੈਲਕਮ ਬੈਕ ਇਨ ਨੈਕਸਟ ਵਲੌਗ। ਅੱਜ ਆਪਾਂ ਜਾ ਰਹੇ ਹਾਂ ਜੀ ਆਪਣੇ ਕੰਮ 'ਤੇ ਪਹਿਲੇ ਦਿਨ। ਅੱਜ ਆਪਾਂ ਕੰਮ ਸ਼ੁਰੂ ਕਰਨਾ ਆਪਣਾ, ਅਤੇ ਆਪਾਂ ਟਰੱਕ ਚੱਕਣਾ ਜੀ ਮੌਂਟਰੀਅਲ ਤੋਂ। ਆਪਾਂ ਵਿਨੀਪੈਗ ਤੋਂ ਮੌਂਟਰੀਅਲ ਜੀ ਫਲਾਈਟ 'ਤੇ ਜਾਵਾਂਗੇ, ਅਤੇ ਫਲਾਈਟ ਇਹ ਕੰਪਨੀ ਨੇ ਬੁੱਕ ਕੀਤੀ ਆ। ਆਪਾਂ ਨੂੰ 2 ਦਿਨ ਲੱਗ ਜਾਣੇ ਆ ਵਾਪਸ ਆਉਂਦਿਆਂ ਨੂੰ, ਕਿਉਂਕਿ ਹੁਣ ਫਲਾਈਟ ਤਾਂ ਇੱਧਰੋਂ 2-3 ਘੰਟੇ ਦੀ ਆ, ਪਰ ਉੱਧਰੋਂ ਆਪਾਂ ਲੋਡ ਲੈ ਕੇ ਆਉਣਾ ਜੀ, ਤਾਂ ਕੱਲ੍ਹ ਨੂੰ ਆਪਾਂ ਲੋਡ ਲੈ ਕੇ ਤੁਰਾਂਗੇ ਉੱਥੋਂ। 2 ਦਿਨ ਦੀ ਡਰਾਈਵ ਹੋਊਗੀ ਰਸਤੇ ਦੇ ਵਿੱਚ, ਅਤੇ ਆਪਾਂ ਨੂੰ ਜੋ 2 ਦਿਨਾਂ ਦੇ ਵਿੱਚ ਆਪਾਂ ਨੂੰ ਚਾਹੀਦਾ ਸਮਾਨ ਉਹ ਹੁਣ ਇਕੱਠਾ ਕਰਦੇ ਹਾਂ ਅਤੇ ਆ ਜਾਊਗੀ। ਪਹੁੰਚ ਗਏ ਜੀ ਆਪਾਂ ਏਅਰਪੋਰਟ, ਅਤੇ ਹੁਣ ਕਰਦੇ ਹਾਂ ਇੱਥੇ ਬੋਰਡਿੰਗ। ਤਾਂ ਆਲਰੇਡੀ ਮੈਂ ਚੈੱਕ ਇਨ ਕੀਤਾ ਹੋਇਆ, ਅਤੇ ਚੱਲਦੇ ਹਾਂ ਬੈਠਦੇ ਹਾਂ ਪਲੇਨ ਦੇ ਵਿੱਚ, ਅਤੇ ਮਿਲਦੇ ਹਾਂ ਫਿਰ ਤੁਹਾਨੂੰ ਅੱਗੇ। ਆ ਜਾਓ ਜੀ, ਆਪਣੀ ਫਲਾਈਟ ਹੈਗੀ ਹੈ ਏਅਰ ਕਨੇਡਾ, ਏਅਰ ਕਨੇਡਾ ਦਾ ਅਕਾਊਂਟ ਹੈਗਾ ਇੱਥੇ ਜੀ। ਚਲੋ ਜੀ ਮਿਲਦੇ ਹਾਂ ਫਿਰ। ਹਾਂਜੀ ਕਰੋ ਚੈੱਕ ਜੀ ਵਿਊ, ਮੌਂਟਰੀਅਲ ਦੇ ਸ਼ਾਮ ਦੇ 8 ਵਜੇ ਹੈ ਜੀ। 8:10 'ਤੇ ਲੈਂਡਿੰਗ ਟਾਈਮ ਸੀਗਾ ਜੀ, ਲਗਭਗ ਲੈਂਡਿੰਗ ਦੀ ਤਿਆਰੀ ਹੈ ਜੀ, ਪਲੇਨ ਨੀਚੇ ਨੂੰ ਜਾਂਦਾ। ਵੇਖੋ ਜੀ ਵਿਊ ਕਿੰਨਾ ਸੋਹਣਾ ਵਿਊ ਬਣਦਾ ਪਿਆ। ਜਿਹੜਾ ਮੌਂਟਰੀਅਲ ਦਾ ਏਅਰਪੋਰਟ ਹੈ ਜੀ, ਇਹ ਰੀਵਰ ਦੇ ਲਾਗੇ ਹੈਗਾ, ਤਾਂ ਤੁਸੀਂ ਦੇਖੋਗੇ ਜਦੋਂ ਲੈਂਡ ਕਰਦਾ ਪਲੇਨ ਤਾਂ ਪਾਣੀ ਨਜ਼ਰ ਆਉਂਦਾ, ਤਾਂ ਪਹਿਲੀ ਵਾਰ ਬੰਦੇ ਨੂੰ ਐਵੇਂ ਲੱਗਦਾ ਵੀ ਪਾਇਲਟ ਅੱਜ ਡੋਬੂਗਾ। ਜਦੋਂ ਲੈਂਡਿੰਗ ਕਰਦਾ ਤਾਂ ਥੱਲੇ ਪਾਣੀ ਲੱਗਦਾ, ਬੈਠਿਆਂ ਨੂੰ ਉੱਪਰ ਪਲੇਨ 'ਚ ਇਹ ਲੱਗਦਾ ਵੀ ਪਾਣੀ ਜੀ ਤਾਰੂਗਾ, ਪਰ ਐਨ ਰਨਵੇ ਆ ਜਿਹੜਾ ਜੀ ਉਹ ਮੌਕੇ 'ਤੇ ਆਉਂਦਾ, ਜਸਟ ਹੁਣ ਲੈਂਡਿੰਗ ਹੋ ਰਹੀ ਹੈ ਜੀ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਜੀ ਮੌਂਟਰੀਅਲ, ਅਤੇ ਇੱਥੋਂ ਆਪਣਾ ਯਾਰਡ ਹੈਗਾ ਜੀ 30 ਕਿਲੋਮੀਟਰ, ਅਤੇ ਉੱਥੇ ਚੱਲਦੇ ਹਾਂ ਆਪਾਂ ਯਾਰਡ 'ਚ ਟੈਕਸੀ ਲੈ ਕੇ। ਬੈਠ ਗਏ ਆਪਾਂ ਜੀ ਟੈਕਸੀ ਦੇ ਵਿੱਚ, ਅਤੇ ਜਾ ਰਹੇ ਹਾਂ ਯਾਰਡ ਵੱਲ ਤੋਂ। ਬਾਈ ਕਹਿੰਦਾ ਹੈਗੀ ਆ 35 ਮਿੰਟ ਦੀ ਡਰਾਈਵ, ਫਿਰ ਆਪਾਂ ਉੱਥੇ ਜਾ ਕੇ ਕਰਦੇ ਹਾਂ ਟਰੱਕ 'ਤੇ ਸੈਟਿੰਗ ਆਪਦੀ। ਟਰੱਕ 'ਤੇ ਬਾਈ ਸਫਾਈ ਕਰਨੀ ਪੈਣੀ ਆ ਪਹਿਲਾਂ, ਜਾ ਕੇ ਪਤਾ ਨਹੀਂ ਕਿਹੋ ਜਿਹਾ ਹੋਣਾ ਟਰੱਕ, ਕਿਉਂਕਿ ਆਪਾਂ ਪਹਿਲੀ ਵਾਰ ਚੱਕ ਰਹੇ ਹਾਂ ਇੱਥੋਂ। ਤਾਂ ਇਹ ਵੀ ਮੈਂ ਦੱਸਦਾ ਦੋਸਤੋ, ਆਪਾਂ ਨੂੰ ਜਿਹੜਾ ਹੈਗਾ ਟਰੱਕ ਵਿਨੀਪੈਗ ਯਾਰਡ ਦੇ ਵਿੱਚ ਮਿਲਿਆ ਨਹੀਂ ਕੋਈ,
तो अपनी कंपनी है जी कनेडा वाइड हर एक सिटी के यार्ड है तो उन्होंने मोन्ट्रियाल के ट्रक फ्री मिले तो उन्होंने कहा भी तुम ट्रक पिक कर लो उसको फ्लाइट बुक कर दें तो ये ट्रक आप मोन्ट्रियाल चक्कन आए हैं। ट्रक अपन कंपनी ने डिटेल करा के दिता जी जिमें सोचते सी आप भी खराब होगा ट्रक नहीं खराब है बहुत साफ है बिचो है डिटेल कराया हुआ रखते हैं बैग तो बसाने अपन चादर वगैरह तो करते हैं अपना बिस्तरा सैट तो फिर मिलते हैं जी। हाँ जी दोस्तों रात आप पहुँच गए जी ट्रक स्टॉप से ट्रक स्टॉप आप 2.5 घंटे ड्राइव कर आए थे मोन्ट्रियाल तो जी पेपर वर्क चेक करके तो आपका लोड चक के लोड अपना रेडी सीगा तो आप तुम देखो जी ट्रक स्टॉप रात मैं ऑटोवा क्रॉस कर गया जी इतना ही बेकरी है तो आप इतने चकेंगे कॉफी नाले लेने कुछ हो देखो जी ट्रक खड़ाया हो इतने एज अ मॉडल खड़ाया हुआ देखो मार लिशक पैर मार के लिशक मॉडल आ जी जमा बहुत सोहना ट्रक स्टॉप है जी बहुत सोहना बनाया देखो हम इतों पकते हैं कॉफी जी तो फिर गांह बढ़ते अपनी मंजिल वाल स्लीप आप इतने पाई सी रात इतने रुके से हम बना लीए कॉफी हाँ जी दोस्तों आप 13 घंटे की ड्राइव तो बाद आ ट्रक स्टॉप से रुके से जी रात तो इतने आप पहुँच गए 13 घंटे ड्राइव करके हम उठे हाँ तो चाके लेके आने कॉफी जी तो इतने आप प्लैनिंग मुताबिक आप सोचा सी भी इतने पहुँचना तो आप प्लैनिंग मुताबिक पहुँच गए जी इतने 13 घंटे तो 10 मिनट रेंदे आप पहुँच गए जी इतने और चक लिया जी कॉफी फिर गल्लां बातें करते हैं जी ट्रक के बैठ के आप इतने पहुंचे जी 13 घंटे की ड्राइव तो बाद 3 घंटे आप पहले दिन चला ले सी ट्रक जो आप ट्रक पिक किया जी तो 10 घंटे की ड्राइव इतों रहेगी टोटल अपनी 26 घंटे की ड्राइव सी जी ये मोन्ट्रियाल तो विनीपेग अपन 13 घंटे चलाना ट्रक कोई हार्ड नहीं लग्या जी पर कुछ लोगों के अनुसार हुंदा कहना सुनते हैं भी हाँ जी इंडिया तो आके ट्रक चलाना औखा वो हर एक गल जी हर एक बंदे दे काम करन दे वे ते डिपेंड करती है हो सकता भी मेरा जिहड़ा हैगा काम करन दा वे डिफरेंट होवे मैं उन्हां नालों महान नहीं हैगा मेरा काम करन दा वे डिफरेंट है भी तां करके मैनूं कोई औखा नहीं लगे लगातार 13 घंटे चलाना ट्रक पहली शिफ्ट ही भी पूरी लगभग आप ड्राइव की कल तो उन्होंने रीज़न की है जी मैं सोनू भी ये कहूँगा भी कोई भी काम करना तुसी ईजी लेके करो जी उन्हों एज अ गेम प्ले करो है ना गेम प्ले किदा करनी है जिमें कोई प्लेयर गेम प्ले करता गा तो वह 2-3 चीज़ों का ध्यान रखता है ना भी एक वो की होंगी है भी गेम के प्लैनिंग होंगी है प्लस वोदियाँ ट्राई होंगी है ना भी वो जे देखता अड्डो अड्ड भी एवें करके देख लें आह चीज़ आ जू एफ ट्राई है ना तो वह एंड ऑफ द मतलब कह लो गेम मस्ट बनया रहा वो काम च बोर नहीं हुंदा तो उन्हें एवें भी नहीं लगता एंड ऑफ द गेम भी है ना भी मैं हारूंगा या जितूंगा पर उसका इंट्रस्ट बनया रहा तो उसकी प्लैनिंग जिहड़ी हैगी चलती रहती है मौके दे मौके उन्होंने माइंड च गल्लां आउंदियां रहिंदियां भी मैं एवें करूँगा एवें करूँ सिर्फ तो सिर्फ वो एक टारगेट का पिछा कर रहा हुंदा ना टारगेट नूं चेज़ कर रहा हुंदा सेम ही उवें आप भी हर एक काम एवें करीदा जी तो तुम भी एवें करो करके वेख्यो चक्कर की है भी तुम कोई भी काम जो सू कोई आंढ़ी गुआढ़ी या सा कोई फ्रेंड आ ये कह रहे भी ये काम होना नहीं यार है ना ये औखा या ये हार्ड है ना तो वह किमें करना जी उन्होंने पहला एज आ गेम बना लो काम तो उन्होंने ये कहो भी अपना ये टारगेट है ना अपना अपन गेम चो टारगेट मिल गया आपू चेज़ करना हूँ चेज़ किमें करना जी उ प्लैनिंग थोड़े जी है एफर्ट है ना भी तुम किमें करोगे हम मेरे लिए की सगा जी टारगेट सगा भी हाँ यार आप ड्राइव करनी है ड्राइव कर मेरी इच्छा सी जी मैं 10 घंटे 8 घंटे ड्राइव करके भी मैं स्लीप पा सकता सीगा बॉडी है जी उ लग जानी सी है ना मैं कल भी चलाना ट्रक अगले मतलब यह चली जाना सिलसिला है ना भी मतलब आप रोज़ थोड़ी 10 घंटे ट्रक चला के खड़ जाएंगे भी हाँ यार हार्ड है तो करना ही पैना है ना
ਤਾਂ ਉਵੇਂ ਉਹਨੂੰ ਆਪਾਂ ਗੇਮ ਬਣਾਇਆ ਜੀ ਅਤੇ ਉਹਨੂੰ ਟਾਰਗੇਟ ਬਣਾਇਆ ਅਤੇ ਉਵੇਂ ਐਫਰਟ ਕੀਤੇ ਅਤੇ ਉਹਨੂੰ ਚੇਜ਼ ਕਰ ਲਿਆ। ਅੱਜ ਤੱਕ ਆਪਾਂ ਜਿੰਨੇ ਵੀ ਕੰਮ ਕੀਤੇ ਆ ਦੇਖੋ ਜੀ ਪਰਮਾਤਮਾ ਦੀ ਕਿਰਪਾ ਕੋਈ ਅੜਿਆ ਤਾਂ ਹੈ ਨਹੀਂ, ਉਹ ਸਾਰੇ ਇਹੀ ਪਲੈਨਿੰਗ ਨਾਲ ਕੀਤੇ ਹੈ ਨਾ ਵੀ ਉਹ ਤਾਂ ਕੋਈ ਵੀ ਪਲੇਅਰ ਆ ਜਦੋਂ ਟਰਾਈ ਕਰਦਾ ਗੇਮ ਖੇਡਦਾ ਤਾਂ ਉਹ ਆਪਦੇ ਕਹਿ ਲਓ ਉਹਦੇ 'ਚ ਹਿਸਟਰੀ ਦੇ ਵਿੱਚ ਹੈ ਨਾ ਵੀ ਹਾਰਾਂ ਤੋਂ ਵੱਧ ਜਿੱਤਦਾ ਗਾ। ਤਾਂ ਉਵੇਂ ਆਪਾਂ ਵੀ ਆਪਣੇ ਜੇ ਆਪਾਂ ਕੋਈ ਕੰਮ ਨੂੰ ਟਰਾਈ ਕਰਾਂਗੇ, ਦੋ ਕੰਮ ਨਹੀਂ ਬਣਨਗੇ ਤਾਂ 10 ਬਣਨਗੇ ਜੀ ਹੈ ਨਾ। ਤਾਂ ਇਹਦਾ ਕਰਕੇ ਵੀ ਟਰਾਈ ਕਰਨਾ ਚਾਹੀਦਾ ਤੁਹਾਨੂੰ। ਗੱਲਾਂ ਥੋੜ੍ਹੀਆਂ ਜਿਹੀਆਂ ਗੁਲਝਣਦਾਰ, ਇਹ ਕਿਸੇ ਦੀ ਥਿਊਰੀ ਨਹੀਂ, ਮੇਰੇ ਆਪਦੀ ਮਨ ਦੀਆਂ ਘਟਨਾ ਹੈ ਨਾ। ਜਿਹੜਾ ਕੰਮ ਮੈਂ ਜਿਵੇਂ ਕਰਦਾ, ਮੈਂ ਕੋਈ ਮਹਾਨ ਨਹੀਂ ਉਵੇਂ ਗੱਲ ਦੱਸਿਆ, ਤਾਂ ਮੈਂ ਸਿਰਫ ਸਿਰਫ ਇਹ ਕਰਦਾ ਜੀ ਕੋਈ ਵੀ ਕੰਮ ਨੂੰ ਇੰਜੋਏ ਕਰਦਾ ਤਾਂ ਉਹਨੂੰ ਐਜ਼ ਆ ਪਲੇ ਕਰਦਾ ਨਾ ਵੀ ਗੇਮ ਪਲੇ ਕਰਦੇ ਹਾਂ, ਕਿਉਂਕਿ ਇਹੀ ਚੀਜ਼ਾਂ ਹੁਣ ਖੇਡਣ ਯੋਗ ਹੈ ਨਾ। ਹੁਣ ਦੂਜੀਆਂ ਗੇਮਾਂ ਤਾਂ ਖੇਡ ਨਹੀਂ ਸਕਦੇ ਤਾਂ ਆਪਦੇ ਕੰਮਾਂ ਨਾਲ ਹੀ ਖੇਡ ਸਕਦੇ ਹਾਂ। ਤਾਂ ਕੰਮਾਂ ਨਾਲ ਕਿਵੇਂ ਖੇਡਾਂਗੇ? ਟਾਰਗੇਟ ਬਣਾਓ, ਚੇਜ਼ ਕਰੋ, ਪਲੈਨਿੰਗ ਕਰੋ, ਐਂਡ ਤੱਕ ਤੁਸੀਂ ਮੈਦਾਨ 'ਚ ਬਣੇ ਰਹੋ। ਗੱਲਾਂ ਦੋ ਹੀ ਹੋਣੀਆਂ, ਜਿੱਤ ਹੋਣੀ ਆ ਜਾਂ ਹਾਰ ਹੋਣੀ ਆ। ਹਾਰ ਤੁਹਾਡੀ ਉਦੀ ਸੀਗੀ ਜਿੱਦੇ ਤੁਸੀਂ ਲੋਕਾਂ ਦੀਆਂ ਗੱਲਾਂ 'ਚ ਸਹਿਮਤੀ ਭਰਤੀ ਵੀ ਹਾਂ ਯਾਰ ਇਹ ਨਹੀਂ ਹੋਣਾ। ਜਿੱਤ ਤੁਹਾਡੀ ਉਦੇ ਹੋਊਗੀ ਜਦੋਂ ਤੱਕ ਤੁਸੀਂ ਪਲੈਨਿੰਗ 'ਤੇ ਹਰ ਇੱਕ ਚੀਜ਼ ਨਾਲ ਅੜੇ ਰਹੇ ਹੈ ਨਾ। ਤਾਂ ਬਹੁਤੀਆਂ ਗੱਲਾਂ ਨਹੀਂ ਕਰਦੇ ਜੀ, ਪੀਂਦੇ ਹਾਂ ਕੌਫੀ ਅਤੇ ਗਾਂ ਵੱਧਦੇ ਹਾਂ। 10 ਘੰਟਿਆਂ ਦੀ ਡਰਾਈਵ ਰਹਿ ਗਈ ਆਪਣੀ ਅਤੇ ਆਪਾਂ ਹੁਣ ਪਹੁੰਚ ਗਏ ਤਾਂ ਗੱਲ ਕੁਛ। ਹਾਂਜੀ, 4-5 ਘੰਟਿਆਂ ਦੀ ਡਰਾਈਵ ਤੋਂ ਬਾਅਦ ਮੌਸਮ ਦੇਖੋ ਜੀ ਕਿਵੇਂ ਚੇਂਜ ਹੋ ਗਿਆ। ਅਤੇ ਆਪਾਂ ਵੇਖ ਲਈਏ ਰੀਫਰ ਦੇ ਵਿੱਚ ਤੇਲ, ਰੀਫਰ ਆਪਣਾ ਚੱਲ ਰਿਹਾ ਅਤੇ ਪਿੱਛੇ ਲਾਈਟਾਂ ਹੋਣਗੀਆਂ, ਸਨੋਹ ਨਾਲ ਕਵਰ ਹੋਈਆਂ ਵੀ ਆ, ਉਹ ਆਪਾਂ ਜੀ ਕਰਦੇ ਹਾਂ ਸਾਫ਼ ਕਿਉਂਕਿ ਮਿਲਦੀ ਹੈ ਟਿਕਟ ਜੇ ਨਾ ਦਿੰਦੀਆਂ ਹੋਣ। ਠੀਕ ਆ, ਬਾਲੀਆਂ ਨਹੀਂ ਖਰਾਬ, ਲਾਈਸੈਂਸ ਪਲੇਟ। ਵੱਧਦੇ ਹਾਂ ਜੀ ਗਾਂ, ਹਵਾ ਬਹੁਤ ਤੇਜ਼ ਆ। ਦੇਖੋ ਮੌਸਮ ਦਾ ਚੇਂਜ ਹੁੰਦੇ ਦਾ ਕੁਛ ਪਤਾ ਨਹੀਂ ਲੱਗਦਾ ਜੀ। 5 ਘੰਟੇ ਦੂਰ ਆ ਹਜੇ ਵਿਨੀਪੈਗ ਤੋਂ ਆਪਾਂ। ਹਾਂਜੀ, ਫਾਈਨਲੀ ਆਪਾਂ ਪਹੁੰਚ ਗਏ ਵਿਨੀਪੈਗ ਜੀ। ਆਪਣੀ ਕੰਪਨੀ ਦੇ ਵਿੱਚ ਟ੍ਰੇਲਰ ਡਰੌਪ ਕਰਤਾ ਆਪਾਂ, ਪਰਮਾਤਮਾ ਦੀ ਕਿਰਪਾ ਨਾਲ ਆਪਣਾ ਟ੍ਰਿਪ ਜਿਹੜਾ ਉਹ ਬਹੁਤ ਸਹੀ ਰਿਹਾ ਜੀ। ਇਹ ਜਿਹੜਾ ਸੀਗਾ ਆਪਣਾ ਗੇੜਾ, ਇਹ 2400 ਕਿਲੋਮੀਟਰ ਦਾ ਸੀਗਾ ਜੀ, ਮੌਂਟਰੀਅਲ ਤੋਂ ਵਿਨੀਪੈਗ। ਇਹ ਟ੍ਰਿਪ ਦੇ ਵਿੱਚ ਆਪਾਂ ਜਸਟ ਕਨੇਡਾ ਵਾਈ ਵੀ ਡਰਾਈਵ ਕੀਤਾ ਸੀਗਾ ਅਤੇ ਨੈਕਸਟ ਟ੍ਰਿਪ ਦੇ ਵਿੱਚ ਆਪਾਂ USA ਚੱਲਾਂਗੇ ਜੀ। ਅਤੇ ਸੋਰੀ ਫੋਰ ਜੀ, ਜਿਹੜੇ ਤੁਹਾਨੂੰ ਮੈਂ ਹਰ ਇੱਕ ਚੀਜ਼ ਨਹੀਂ ਦਿਖਾ ਸਕਿਆ ਕਿਉਂਕਿ ਕੰਪਨੀ ਪੋਲਿਸੀ ਕਰਕੇ ਆਪਾਂ ਸੇਫਟੀ ਦਾ ਵੀ ਧਿਆਨ ਰੱਖਣਾ। ਤਾਂ ਡਰਾਈਵ ਕਰਦੇ ਆਪਾਂ ਜਿਹੜਾ ਸਮੇਂ ਕੋਈ ਫੋਨ ਨਹੀਂ ਚਲਾ ਸਕਦੇ ਤਾਂ ਹੈਂਡ ਫਰੀ ਡਰਾਈਵ ਕਰਨਾ। ਅੱਗੇ ਜਾ ਕੇ ਵਧੀਆ ਵਧੀਆ ਗੱਲਾਂ ਸੁਣਾਵਾਂਗੇ ਜੀ ਤੁਹਾਨੂੰ, ਅਤੇ ਜੇ ਨਾ ਵਧੀਆ ਲੱਗੀਆਂ ਤਾਂ ਹੱਸ ਲਿਆ ਕਰਿਓ ਜੀ ਸਾਡੀਆਂ ਗੱਲਾਂ 'ਤੇ, ਤਾਂ ਕੁਛ ਨਾ ਕੁਛ ਤਾਂ ਫਾਇਦਾ ਹੋਊਗਾ ਤੁਹਾਡਾ ਜੇ ਤੁਸੀਂ ਸਾਡੇ ਨੂੰ ਟਾਈਮ ਦਿੱਤਾ। ਤਾਂ ਇਸ ਕਰਕੇ ਸਾਨੂੰ ਸਬਸਕ੍ਰਾਈਬ ਕਰੋ ਜੀ। ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ, ਜੁੜੇ ਰਹੋ, ਰੱਬ ਰੱਬ।